सत श्री अकाल सारे ही दर्शकों का स्वागत है। इस समय थोड़े नाल जिहड़ी जानकारी असी सांझी करन जा रहे हाँ वह इंटरनेशनल स्टूडेंट्स के वास्ते है। फिर बेशक वह आपो अपने देश दे विच बैठे ने जां फिर कैनेडा दे विच बैठे ने, उन्होंने वालों ऑनलाइन स्टडी नूं लैके ते कोविड-19 के दौरान इस समय वह कैसी चुनौतियों का सामना कर रहे ने, इस संबंधी कई सवाल पूछे जाते हैं ते लगातार पूछे भी जा रहे ने। उन्हां सारे सवालों के जवाब असी लैण दी कोशिश की है टीम वीकेयर संस्था, जो कि कैनेडा दे विच अजिही संस्था है जो इंटरनेशनल स्टूडेंट्स की मदद करती है, उस संस्था तो माहर कनुप्रिया तो। कनुप्रिया ने साडे नाल सारियां गल्लां सांझियां कीतियां कि आखिर सब तो ज़्यादा सवाल किहड़े आ रहे ने, ते फिर जेकर तुसी इंडिया दे विच ही बैठे हो जां फिर जे तुसी कदी कैनेडा नहीं आए तो तुहानू की करना चाहिए है, तो पढ़ाई किवें शुरू करनी चाहिए है, तो ऑनलाइन पढ़ाई करन दे नाल किहड़ा फायदा हो सकता है, तो नाल ही होर जिन्हें भी खास सवाल पूछे जाते हैं उन्हां सारियां दे जवाब देने की कोशिश की है। सब तो पहला थोड़ा स्वागत है PNCL दे उत्ते। थैंक यू। तो फिर सब तो पहला तुसी ये दस दिओ कि जिवें हुण जिहड़े इत्थे ऑनलाइन स्टडी कर रहे ने ते उन्हां दे सवाल नहीं उह भी पुछांगे, ते जिहड़े जिहड़े होर किसी देश बैठे ने जिवें इस वक्त इंडिया दे विच बैठे ने ते उन्हां दा वीजा आ गया सी पर फिर उस तों बाद ऑनलाइन स्टडी दे वास्ते उन्हां नूं जाणा चाहीदा है जां नहीं, ते किहड़े स्टैप्स ने जिहड़े उन्हां नूं लैणे चाहीदे ने? हाँ जी, हुण जिन्हां दी भी स्टडी कोविड करके अफेक्ट हुई है, राइट, कॉलेजेस लग नहीं रहे, यूनिवर्सिटीज लग नहीं रहे, बहुत बच्चे जिहड़े ऑलरेडी ये सब स्टार्ट होने तो पहला आ गए सीगे ते उन्हां नूं ऑन सर ऑनलाइन स्टडी करनी पई, ते बहुत इहो जिहे भी ने जो नहीं आ सके ते ओह इंडिया बैठे उन्हां नूं कॉलेजेस ने ऑनलाइन स्टडी स्टार्ट करवाती है। सो एक तो यह बहुत वड्डी प्रॉब्लम आ बिकॉज आप कदे पिछे बैक होम ऑनलाइन स्टडी कीती नहीं हुंदी, कदे आपां कोई काम ईमेल पा के भी नहीं करवाया हुंदा, सो आपां नूं बेसिक कम्यूनिकेशन गैप भी हैगा कि आपां कम्यूनिकेट नहीं कर पा रहे आपदे इंस्ट्रक्टर्स नाल या किवें भी, सो ओह इशू है इस टाइम ते उहदे लई इही मैं सजेस्ट करूंगी कि आपदे इंस्ट्रक्टर्स नूं कॉन्टैक्ट करो, झिझको ना, है ना, जो तुहानूं हैल्प चाहीदी है बिकॉज कॉलेजेस ते यूनिवर्सिटीज भी ये ऑनलाइन सिस्टम फिगर आउट करन दी कोशिश कर रहे हो, उन्हां लई भी बहुत चीज़ां नवीआं ने, सो उहदे च कदे ये ना समझो कि असीं कुछ भी क्वेश्चन पुट करांगे तां असीं डम लगांगे या कुछ भी, सो पुट दोज क्वेश्चन फॉरवर्ड आपदे इंस्ट्रक्टर्स नूं, जे कोई तुहाडे इमीग्रेशन रिलेटिंग आ या पेपर वर्क रिलेटिंग आ कि असीं आ सकदे हां नहीं आ सकदे आ, कॉलेजेस कोई सपोर्ट लैटर्स इशू कर रहे हैं तो आपके इमीग्रेशन डिपार्टमेंट्स ने जो कॉलेजेस दे उन्हां नाल कॉन्टैक्ट रखो। सो मेन तो उही सजेशन्स ने इस टाइम बच्चों नूं, लाइक दे शुड कीप इन टच विद देयर इंस्ट्रक्टर्स। जी, तो फिर वह ऑनलाइन स्टडी किवें शुरू कर सकते हैं जो कभी कैनेडा नहीं आया जी? हाँ जी, यही जिहड़े कॉलेजेस ने उन्होंने रिसोर्सिस प्रोवाइड किए हैं, जो आप स्टार्ट करते हैं तो दे ओरिएंटेशन हैगियाँ, ऑनलाइन ओरिएंटेशन हैगियाँ, सो जो ओरिएंटेशन रखते हैं तो अटेंड करो उन्होंने, जो थोड़ा लगता कि हाँ दिस इज समथिंग कि तुम कर सकते हो या थोड़ा सपोर्ट कॉलेज वनियों प्रॉपर मिल रही है कि तुम इस पूरा कर लोगे ऑनलाइन, तो उसको स्टार्ट करो, नहीं तो आपके कॉलेज वाले एडवाइजर्स नाल गल करो, उन्होंने पुछो कि उन्होंने थोड़े ऑप्शनस की आ कि जो तुम नहीं स्टार्ट करना चाहते, तुम नहीं कंफर्टेबल फील कर रहे तो कोई जरूरी नहीं है तुम इन स्टार्ट करना, तुम डेफरमेंट्स लो, आपके ऑप्शनस वे करके चलो कि थोनू किस चीज़ च इस टाइम फायदा है, जे थोनू ऑनलाइन स्टडी नहीं कंफर्टेबल लग रही तो डोंट स्टार्ट इट, है ना, आपके डेफरमेंट्स डेफरमेंट के ऑप्शनस लेके चलो। ਤੇ ਫਿਰ ਜਦੋਂ ਹੁਣ ਇਹ ਸਿਸਟਮ ਸ਼ੁਰੂ ਵੀ ਹੋਇਆ, ਇਮੀਗ੍ਰੇਸ਼ਨ ਵਿਭਾਗ ਵੱਲੋਂ ਅਪਡੇਟਸ ਵੀ ਦਿੱਤੀਆਂ ਜਾ ਰਹੀਆਂ ਨੇ, ਤਾਂ ਜਿਹੜੇ ਇੰਡੀਆ 'ਚ ਸਟੂਡੈਂਟ ਬੈਠੇ ਨੇ ਉਹਨਾਂ ਵੱਲੋਂ ਕਾਫੀ ਸਵਾਲ ਇਹ ਵੀ ਪੁੱਛੇ ਗਏ ਨੇ ਤੇ ਉਹਨਾਂ ਦੇ ਮਨ ਵਿੱਚ ਡਰ ਵੀ ਹੈ ਕਿ ਕਿਤੇ ਇਹ ਨਾ ਹੋਵੇ ਜੇ ਆਨਲਾਈਨ ਸਟੱਡੀ ਇੱਕ ਵਾਰ ਕਰਨ ਲੱਗ ਗਏ ਹੋ ਤਾਂ ਫਿਊਚਰ ਵਿੱਚ ਕਦੇ ਕੋਈ ਇਹੋ ਜਿਹਾ ਰੂਲ ਬਣ ਜੇ ਜਾਂ ਕੈਨੇਡਾ ਸਰਕਾਰ ਕਹੇ ਕਿ ਤੁਸੀਂ ਆਨਲਾਈਨ ਹੀ ਸਾਡੇ ਕੋਰਸ ਕਰ ਸਕਦੇ ਹੋ ਤੇ ਉਹਨਾਂ ਨੂੰ ਕੈਨੇਡਾ ਆਉਣ ਦਾ ਮੌਕਾ ਹੀ ਨਾ ਮਿਲੇ? इस टाइम यहोजा तो कोई रूल नहीं है, राइट, इस टाइम रूल हैगा कि तुसी सिर्फ 50% स्टडी ही आपकी ऑनलाइन कर सकते हो जे तुसी पोस्ट ग्रेजुएट वर्क परमिट लई एलिजिबल होना चाहते हो अगे जाके, राइट, सो 50% कोर्सेस ही तुसी आपदे ऑनलाइन कर सकते हो, सो वह एलिजिबिलिटी क्राइटेरिया रख्या होया कि 100% स्टडी तुसी ऑनलाइन नहीं कर सकते, सो जिन्हां ने ऑलरेडी जिवें इस टाइम रूल हैगा कि जिहड़े 18th मार्च तो पहला स्टडी परमिट्स इशू होए
ਉਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ ਆ ਜੇ ਉਹ ਲਾਈਕ ਨੋਨ ਸੋਰੀ ਐਸੈਂਸ਼ੀਅਲ ਟਰੈਵਲ ਕਰ ਸਕਦੇ ਆ ਰਾਈਟ ਸੋ ਜੇ ਉਹਨਾਂ ਨੇ ਆਨਲਾਈਨ ਸਟੱਡੀ ਮੇ ਇਨਟੇਕ ਕਰ ਚੁੱਕੇ ਆ ਰਾਈਟ ਅਗਲੇ ਸਮੈਸਟਰ ਦੇ ਕਾਲਜਿਸ ਸੋ ਉਹਦੇ ਚ ਦੋ ਆਪਸ਼ਨਸ ਨੇ ਜੇ ਉਹਨਾਂ ਨੇ ਇੱਥੇ ਆਉਣਾ ਆ ਤਾਂ ਉਹਨਾਂ ਦੀ ਐਂਟਰੀ ਗਰੰਟੀਡ ਨਹੀਂ ਆ ਜੇ ਤੁਹਾਡਾ 18th ਮਾਰਚ ਤੋਂ ਪਹਿਲਾਂ ਵਾਲਿਆਂ ਦੀ ਗੱਲ ਕਰ ਰਹੀ ਹਾਂ ਮੈਂ ਜੇ ਉਹਨਾਂ ਨੂੰ ਸਟੱਡੀ ਪਰਮਿਟਸ 18th ਮਾਰਚ ਤੋਂ ਪਹਿਲਾਂ ਇਸ਼ੂ ਹੋਇਆ ਸੋ ਉਹ ਆਪਦਾ ਇੱਥੇ ਆਉਣ ਬਾਰੇ ਸੋਚ ਸਕਦੇ ਆ ਕਾਲਜਿਸ ਤੋਂ ਪੁੱਛ ਸਕਦੇ ਆ ਕਿ ਜੇ ਉਹ ਲੈਟਰ ਆਫ ਸਪੋਰਟ ਇਸ਼ੂ ਕਰ ਰਹੇ ਆ ਤਾਂ ਬਟ ਉਹਨਾਂ ਦੀ ਐਂਟਰੀ ਗਰੰਟੀਡ ਨਹੀਂ ਆ ਬਿਕਾਜ਼ ਉਹ ਵੀਜ਼ਾ ਆਫਿਸਰ ਜੋ ਪੋਰਟ ਆਫ ਐਂਟਰੀ ਤੇ ਨੇ ਉਹਨਾਂ ਦੇ ਡਿਸੀਜਨ ਤੇ ਡਿਪੈਂਡ ਕਰਦਾ ਜੋ ਉਹਨਾਂ ਕੋਲ ਪ੍ਰੋਪਰ ਡਾਕੂਮੈਂਟਸ ਹੈਗੇ ਆ ਐਂਡ ਬਾਕੀ ਕਾਲਜ ਦੀ ਸਟੱਡੀ ਇਹੋ ਜਿਹੀ ਆ ਕਿ ਜੋ ਪ੍ਰੈਕਟੀਕਲ ਪਾਰਟ ਕੰਪੋਨੈਂਟ ਆ ਸਟੱਡੀ 'ਚ ਕਿ ਉਹਨਾਂ ਨੂੰ ਫਿਜ਼ੀਕਲੀ ਕਾਲਜ ਪ੍ਰੈਜੈਂਟ ਹੋਣਾ ਪਊਗਾ ਤਾਂ ਉਸ ਕੇਸਿਸ 'ਚ ਐਂਟਰੀ ਅਲਾਊਡ ਆ ਰਾਈਟ ਤਾਂ ਪਲੱਸ 50% ਵਾਲਾ ਰੂਲ ਤਾਂ ਹੈਗਾ ਹੀ ਆ ਕਿ ਤੁਸੀਂ 50% ਹੀ ਔਨਲਾਈਨ ਕਰ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ 50% ਕੰਪਲੀਟ ਹੋ ਚੁੱਕਿਆ ਕੋਰਸ ਸੇ ਤੁਹਾਡਾ ਸਾਲ ਦਾ ਕੋਰਸ ਸੀ ਤੁਹਾਡੀ ਟਰਮ ਕੰਪਲੀਟ ਹੋ ਚੁੱਕੀ ਆ ਤਾਂ ਤੁਸੀਂ ਉਸ ਰਿਗਾਰਡਿੰਗ ਅਗੇਨ ਕਾਲਜ ਨੂੰ ਕੰਟੈਕਟ ਕਰੋ ਕਿ ਉਹੋ ਜਿਹੇ ਉਹੀ ਕੋਈ ਇਹੋ ਜਿਹਾ ਡਾਕੂਮੈਂਟ ਪ੍ਰੋਵਾਈਡ ਕਰ ਰਹੇ ਆ ਕਿ ਹਾਂ ਇਹਨਾਂ ਦਾ ਆਉਣਾ ਅਸੈਂਸ਼ੀਅਲ ਹੈ ਐਟ ਦਿਸ ਪੁਆਇੰਟ ਕਿ ਇਨ ਪਰਸਨ ਕਲਾਸਿਸ ਅਟੈਂਡ ਕਰਨੀਆਂ ਜ਼ਰੂਰੀ ਨੇ ਇਫ ਨੋਟ ਆਪਦੀ ਡੈਫਰਮੈਂਟਸ ਲਓ ਠੀਕ ਹੈ ਡੈਫਰਮੈਂਟਸ ਦਾ ਆਏ ਨਾ ਸੋਚੋ ਕਿ ਮੇਰਾ ਕੋਈ ਵੀ ਗੈਪ ਪੈ ਜੂਗਾ ਬਿਕਾਜ਼ ਅਗੇਨ IRCC ਨੇ ਸਪੈਸੀਫਿਕਲੀ ਆਪਦੀ ਵੈਬਸਾਈਟ ਤੇ ਲਿਖਿਆ ਕਿ ਅੱਗੇ ਜਾ ਕੇ ਜੇ ਤੁਸੀਂ ਕਦੇ ਵੀ ਕੋਈ ਐਪਲੀਕੇਸ਼ਨ ਫਾਈਲ ਕਰਦੇ ਹੋ ਤੇ ਤੁਹਾਨੂੰ ਉਸ ਲਈ ਐਕਸਪਲੇਨੇਸ਼ਨ ਮੰਗੀ ਜਾਂਦੀ ਆ ਕੋਈ ਵੀ ਤੁਹਾਡਾ ਗੈਪ ਪਿਆ ਆ ਉਹਦੇ ਲਈ ਐਕਸਪਲੇਨੇਸ਼ਨ ਮੰਗੀ ਜਾਂਦੀ ਆ ਤਾਂ ਤੁਹਾਡਾ ਕਾਲਜ ਤੁਹਾਨੂੰ ਲੈਟਰ ਆਫ ਸਪੋਰਟ ਇਸ਼ੂ ਕਰੂਗਾ ਕਿ ਇਹ ਡੈਫਰਮੈਂਟਸ ਕੋਵਿਡ ਰਿਲੇਟਡ ਸੀਗੀਆਂ ਸੋ ਉਸ ਕੇਸ 'ਚ ਉਹ ਸਭ ਮੰਨਿਆ ਜਾਊਗਾ ਸੋ ਡੈਫਰਮੈਂਟ ਲੈ ਸਕਦੇ ਆ ਜੀ ਕਿਉਂਕਿ ਬਿਲਕੁਲ ਜਿਵੇਂ ਪਹਿਲਾਂ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਸਟੂਡੈਂਟ ਨੂੰ ਛੋਟ ਦੇ ਦਿੱਤੀ ਗਈ ਹੈ ਸਾਰੇ ਸਟੂਡੈਂਟਸ ਨੂੰ ਤਾਂ ਉਸ ਵਕਤ ਬਹੁਤ ਸਾਰੇ ਸਟੂਡੈਂਟਸ ਨਾਲ ਇਹ ਵੀ ਹੋਇਆ ਕਿ ਜਦੋਂ ਉੱਥੋਂ ਵੀ ਪਰਮਿਸ਼ਨ ਵੀ ਮਿਲੀ ਤਾਂ ਉਹਨਾਂ ਨੂੰ ਜੋ ਦਿੱਲੀ ਤੋਂ ਹੀ ਆਉਣ ਨਹੀਂ ਦਿੱਤਾ ਗਿਆ ਜਦੋਂ ਫਲਾਈਟਾਂ ਚੱਲੀਆਂ ਵੀ ਤਾਂ ਦਿੱਲੀ ਤੋਂ ਉਹਨਾਂ ਨੂੰ ਵਾਪਸ ਮੋੜਨਾ ਪਿਆ ਸੀ ਤਾਂ ਉਸ ਤੋਂ ਬਾਅਦ ਜਿਵੇਂ ਕਿਹਾ ਗਿਆ ਜਾ ਰਿਹਾ ਤੁਸੀਂ ਵੀ ਕਿਹਾ ਕਿ ਇਮੀਗ੍ਰੇਸ਼ਨ ਆਫਿਸਰ ਤੇ ਨਿਰਭਰ ਕਰਦਾ ਤੇ ਫਿਰ ਉਹ ਇੱਥੇ ਆ ਕੇ ਵੀ ਉਹਨਾਂ ਨੂੰ ਮੋੜਿਆ ਜਾ ਸਕਦਾ ਹਾਂਜੀ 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 ਇਹ ਲਿਟਰਲੀ ਮੈਂ ਖੁਦ ਪ੍ਰਿੰਟ ਆਊਟ ਕੱਢਿਆ IRCC ਦੀ ਵੈਬਸਾਈਟ ਤੇ ਜੋ ਉਹਨਾਂ ਨੇ ਲਿਖਿਆ ਕਿ 18th ਮਾਰਚ ਤੋਂ ਪਹਿਲਾਂ ਵਾਲੇ ਟਰੈਵਲ ਕਰ ਸਕਦੇ ਆ ਪ੍ਰੋਵਾਈਡਡ ਕਿ ਉਹ ਪਹਿਲਾਂ ਕੈਨੇਡਾ ਰਹਿ ਚੁੱਕੇ ਹੋਣ ਤੇ ਵਾਪਸ ਆ ਰਹੇ ਆ ਫਿਰ ਉਹਨਾਂ ਦੀ ਟਰੈਵਲ ਨੋਨ ਡਿਸਕ੍ਰੀਸ਼ਨਰੀ ਮੰਨੀ ਜਾਂਦੀ ਹੈ ਕਿ ਉਹ ਵਾਪਸ ਆ ਰਹੇ ਆ ਸੈਕਿੰਡਲੀ ਕਿ ਹਾਂ ਜੇ ਉਹਨਾਂ ਦੇ ਸਟੱਡੀ ਦਾ ਕੋਈ ਉਹੋ ਜਿਹਾ ਕੰਪੋਨੈਂਟ ਆ ਕਿ ਜਿਹੜਾ ਕਾਲਜ ਆਨਲਾਈਨ ਨਹੀਂ ਪ੍ਰੋਵਾਈਡ ਕਰ ਰਿਹਾ ਕਾਲਜ ਆਨਲਾਈਨ ਉਹ ਕੋਰਸਿਸ ਨਹੀਂ ਦੇ ਰਿਹਾ ਜਾਂ ਕੋਈ ਉਹਦੇ ਚ ਲੈਬ ਵਰਕਸ਼ਾਪਸ ਜਾਂ ਪ੍ਰੈਕਟੀਕਲ ਕੰਪੋਨੈਂਟ ਆ ਤਾਂ ਉਹਨੂੰ ਉਹ ਅਸੈਂਸ਼ੀਅਲ ਟਰੈਵਲ ਮੰਨਣਗੇ ਕਿ ਹਾਂ ਉਹਨਾਂ ਦਾ ਇੱਥੇ ਆਉਣਾ ਜ਼ਰੂਰੀ ਆ ਸਟੱਡੀ ਅਟੈਂਡ ਕਰਨ ਲਈ ਸੋ ਇਹ ਦੋ ਕੰਪੋਨੈਂਟਸ ਹੈਗੇ ਆ ਪਲੱਸ ਪੋਰਟ ਆਫ ਐਂਟਰੀ ਤੇ ਅਗੇਨ ਆਫਿਸਰ ਤੇ ਡਿਪੈਂਡ ਕਰਦਾ ਕਿ ਹਾਂ ਉਹ ਤੁਹਾਡੀ ਕੁਐਸਚਨਿੰਗ ਕਰਨਗੇ ਜੇ ਰਾਈਟ ਕੋਈ ਵੀ ਉਹ ਤੁਹਾਨੂੰ ਡਾਕੂਮੈਂਟਸ ਮੰਗਦੇ ਆ ਤੇ ਪਲੱਸ ਜੇ ਉਹਨਾਂ ਨੂੰ ਲੱਗਦਾ ਕਿ ਹਾਂ ਤੁਹਾਡਾ ਇੱਥੇ ਰਹਿਣਾ ਆਉਣਾ ਜ਼ਰੂਰੀ ਆ ਤਾਂ ਐਂਟਰੀ ਅਲਾਊ ਕਰਨਗੇ ਅਗੇਨ ਕੁਛ ਵੀ ਗਰੰਟੀ ਨਹੀਂ ਆ ਪੋਰਟ ਆਫ ਐਂਟਰੀ ਆਫਿਸਰ ਤੇ ਡਿਪੈਂਡ ਕਰਦਾ ਤੇ ਫਿਰ ਜਿਵੇਂ ਤੁਸੀਂ ਕਿਹਾ ਕਿ ਜੇ ਡਾਕੂਮੈਂਟ ਉਹਨਾਂ ਕੋਲ ਹੈਗੇ ਵੀ ਹੈ ਤਾਂ ਵੀ ਉਹਨਾਂ ਨੂੰ ਮਤਲਬ ਇੱਕ ਤਰ੍ਹਾਂ ਨਾਲ ਸੈਟੀਸਫਾਈ ਨਹੀਂ ਹੋਣਾ ਚਾਹੀਦਾ ਕਿ ਹਾਂ ਉਹ ਜਾ ਸਕਦੇ ਨੇ ਕੈਨੇਡਾ ਹਾਂਜੀ ਉਹਦੇ ਚ ਉਹਨਾਂ ਨੇ ਸਪੈਸੀਫਿਕਲੀ ਲਿਖਿਆ ਰਾਈਟ ਉਹੀ ਕੇਸ ਟੂ ਕੇਸ ਡਿਫਰੈਂਟ ਹੈ ਇਹ ਹਨਾ ਐਵਰੀ ਸਿਚੁਏਸ਼ਨ ਹਰ ਬੰਦੇ ਦੀ ਡਿਫਰੈਂਟ ਆ ਤਾਂ ਇਹਦੇ ਚ ਮੈਂ ਉਹੀ ਸੁਜੈਸਟ ਕਰੂੰਗੀ ਕਿ ਬਾਰਡਰ ਇਨਫੋਰਮੇਸ਼ਨ ਸਰਵਿਸਿਸ CBSA ਹਨਾ ਉਹਨਾਂ ਨੂੰ ਕੰਟੈਕਟ ਕਰੋ ਉਹਨਾਂ ਦੇ ਈਮੇਲ ਐਡਰੈਸਿਸ ਹੈਗੇ ਆ ਉਹਨਾਂ ਦੀ ਫੋਨ ਨੰਬਰਸ ਹੈਗੇ ਆ ਸੋ ਉਹਨਾਂ ਨੂੰ ਕੰਟੈਕਟ ਕਰੋ ਝਿਜਕੋ ਨਾ ਜੇ ਤੁਸੀਂ ਕੁਛ ਵੀ ਲੀਗਲ ਕਰ ਰਹੇ ਹੋ ਉਹ ਤੁਹਾਡੇ ਪਿੱਛੇ ਨਹੀਂ ਆਉਣ ਲੱਗੇ ਉਹਨਾਂ ਨੂੰ ਆਪਦੀ ਸਿਚੁਏਸ਼ਨ ਐਕਸਪਲੇਨ ਕਰੋ ਕਿ ਮੈਨੂੰ ਪਰਮਿਟ ਇਸ਼ੂ ਹੋਇਆ ਸੀ ਆਹ ਮੇਰੀ ਇਸ ਲਈ ਮੈਨੂੰ ਅਸੈਂਸ਼ੀਅਲ ਹੈ ਜਾਂ ਮੈਂ 50% ਕੋਰਸ ਕੰਪਲੀਟ ਕਰ ਚੁੱਕੀ ਹਾਂ ਕਿ ਆਹ ਮੇਰੀ ਸਿਚੁਏਸ਼ਨ ਆ ਤੁਸੀਂ ਮੈਨੂੰ ਬਾਰਡਰ ਲਾਈਕ ਪੋਰਟ ਆਫ ਐਂਟਰੀ ਤੇ ਇਨ ਕਰਨ ਦਊਂਗੇ ਜਾਂ ਨਹੀਂ ਰਾਈਟ ਤਾਂ ਉਹ ਕੁਐਸਚਨ ਆਪਦੇ ਈਮੇਲਸ ਦੇ ਥਰੂ ਜਾਂ ਫੋਨ ਦੇ ਥਰੂ ਪੁੱਛੋ ਲਾਈਕ ਕੰਟੈਕਟ ਕਰੋ ਉਹਦੇ ਚ ਝਿਜਕਣ ਦੀ ਜ਼ਰੂਰਤ ਨਹੀਂ ਆ CBSA ਇਸ ਦੇਅਰ ਟੂ ਹੈਲਪ ਹਨਾ ਇਹਦੇ ਵਿੱਚ ਹੁਣ ਇਹ ਵੀ ਹੈ ਕਿ ਜਿਹੜੇ ਸਟੂਡੈਂਟਸ ਨੇ ਮੇ ਇਨਟੇਕ ਵਿੱਚ ਆਉਣਾ ਸੀ ਪਰ ਸਪਟੈਂਬਰ ਇਨਟੇਕ ਤੱਕ ਵੀ ਉਹਨਾਂ ਦਾ ਕੁਝ ਹੋ ਨਹੀਂ ਸਕਿਆ ਉਹਨਾਂ ਨੇ ਫੀਸ ਵੀ ਭਰਵਾਈ ਹੋਈ ਹੈ ਵੀਜ਼ਾ ਵੀ ਆਇਆ ਹੋਇਆ ਤੇ ਫਿਰ ਉਹਨਾਂ ਦੇ ਮਨ ਚ ਬਹੁਤ ਡਰ ਹੈ ਕਿ ਕਿਤੇ ਉਹਨਾਂ ਨੂੰ ਵਾਪਸ ਮਤਲਬ ਉਹ ਆ ਵੀ ਸਕਣਗੇ ਜਾਂ ਨਹੀਂ ਉਹਨਾਂ ਵਾਸਤੇ ਕੀ ਜਾਣਕਾਰੀ ਹੈ
इस टाइम तो कुछ भी उन्होंने ट्रैवल रिस्ट्रिक्शंस अगेन कुछ भी इजी नहीं कीतियां मार्च 18th तो बाद वाले ले कोई भी अपडेट नहीं आ कि वो ट्रैवल कर सकते हैं या नहीं राइट सो इस टाइम तो उन्हां ले कुछ नहीं हैगा अपडेट बट या अगे जाके कुछ ना कुछ रिस्ट्रिक्शंस तो ईज अप होनगियां बिकॉज ऑब्वियसली सारी स्टडी एक नहीं किते ना किते एक्सपेक्ट की जाऊगी कि हाँ लाइक ऑनलाइन ही की जाए एंड अगैन उही उन्होंने इन्ना ईजी किया हैगा कि आपका जो तुम नहीं कंफर्टेबल हैगा डेफर करी चलो टर्म्स नो राइट बट ए अपडेट कुछ ना कुछ आप होप कर रहे हैं कि छेती आऊगा क्योंकि मेन टेक तक तो फिर भी उन्होंने दिता हैगा हुण किते ना किते होप हैगी कि कुछ सुनन नूं मिलूगा इस एंड ते नेक्स्ट आने वालियां जिहड़े टर्म्स आउणा वास्ते जी ते बहुत ज्यादा गिनती दे विच स्टूडेंट ने जिहड़े इस समय उत्थे उन्हां कोल वीजा भी है ते फिर उन्हां ने स्टडी भी शुरू करनी सी जो मेन टेक नहीं कर सके सितंबर विच जां फिर अगे जाके उह अगर शुरू करन तां फिर जिहड़ा उस वक्त होर विद्यार्थियां ने एडमिशन्स लेनियां सी ते अगे स्टूडेंट्स वास्ते जिहड़ी अगे स्टडी परमिट दा पूरा प्रोसीजर चलदा है उह अगे किते ना किते इस दे उत्ते असर पिया है कि हजे उह पुराने विद्यार्थियां नूं ही बुलाउणगे रोक नहीं लाई हैगी होर भी स्टडी जिन्होंने जमा प्रोसेस नहीं शुरू किया वो भी कर सकते नवा उन्होंने नवा वे नवे वे उन्होंने इंट्रोड्यूस किया है टू वे एलिजिबिलिटी प्रोग्राम है जिदे च तुसी इनकम्प्लीट एप्लीकेशंस भी सबमिट कर सकते हो वो थोड़ा होर प्रोसेस है लंबा है सो दैट विल नीड थोड़ा टाइम की पूरा एक्सप्लेन किया जाए बट या नवियां इमीग्रेशन चेंजेस कीतियां ने कोविड दे रिलेटेड सो इस ते कोई स्टॉप नहीं लगाया हैगा कि असीं पुरानियां ही प्रोसेस करांगे फिर नवीं लैनियां शुरू करांगे सो नवीं नवे एप्लीकेशन एप्लीकेंट्स भी आपकी फाइल लगा सकते हैं सो उन्हें नाल नाल प्रोसेस किया जा रहा है पुराने जिहड़े हैगे उन्हां नूं भी एडजस्ट किया जा रहा है ते नवीं भी प्रोसेस हो रही है नाल नाल ते फिर जिन्हां ने एक बार एडमिशन लै ली सी फीस भराई हुई है पर ऑनलाइन स्टडी भी शुरू नहीं कीती ते उन्हां दी ओह फीस अगे ट्रांसफर हो जांदी है कि जदों शुरू करांगे उदों हो जाए ਉਹ ਕਾਲਜਸ ਨਾਲ ਉਹਨਾਂ ਦੀ ਜੋ ਗੱਲ ਹੁੰਦੀ ਹੈ ਰਾਈਟ ਕਿ ਕਿੰਨੀਆਂ ਕੋਲ ਡੈਫਰ ਕਰ ਸਕਦੇ ਕਿ ਉਹਨਾਂ ਕੋਲ ਆਪਸ਼ਨਸ ਨੇ ਅਗੇਨ ਉਹ ਕਾਲਜਸ ਨਾਲ ਉਹਨਾਂ ਨੇ ਫੀਸ ਭਰੀਆਂ ਹੋਈਆਂ ਨੇ ਤਾਂ ਉਹੀ ਦੱਸਣਗੇ ਕਿ ਹਾਂ ਕਿਹੜੇ ਟਰਮ ਤੱਕ ਅਸੀਂ ਡੈਫਰ ਕਰਦੇ ਕਿਉਂਕਿ ਕਾਲਜਸ ਦਾ ਵੀ ਆਇਆ ਕਿ ਕਈ ਕੋਰਸਿਸ ਉਹ ਸਿਰਫ ਮੇ 'ਚ ਹੀ ਆਫਰ ਕਰ ਰਹੇ ਆ ਕਈ ਸਿਰਫ ਸਪਟੈਂਬਰ 'ਚ ਹੀ ਆਫਰ ਕਰਦੇ ਆ ਸੋ ਉਹ ਅਗਲੇ ਸਾਲ ਤੱਕ ਚਲਾ ਜਾਂਦਾ ਆ ਜੇ ਆਪਾਂ ਡੈਫਰ ਕਰਦੇ ਆ ਤੋ ਤੁਹਾਡਾ ਕਾਲਜਸ ਨਾਲ ਹੋਏਗਾ ਗੱਲਬਾਤ ਜੋ ਵੀ ਹੋਏਗੀ ਕਿ ਹਾਂ ਅਗਲੇ ਸਾਲ ਤੇ ਜਾਂ ਫਿਰ ਕਾਲਜਸ ਕਈਆਂ ਨੇ ਆਪਦੇ ਪ੍ਰੋਗਰਾਮਸ ਚੇਂਜ ਕਰਕੇ ਟਰਮਸ ਚੇਂਜ ਕਰਤੀਆਂ ਨੇ ਸੋ ਉਹ ਤੁਹਾਡਾ ਇੰਡੀਵਿਜੁਅਲ ਬੇਸਿਸ ਤੇ ਜੋ ਕਾਲਜ ਨਾਲ ਗੱਲਬਾਤ ਹੈ ਕਿ ਹਾਂ ਡੈਫਰਮੈਂਟ ਹੋਈ ਆ ਤੇ ਇਹ ਫੀਸ ਕਦੋਂ ਤੱਕ ਤੁਸੀਂ ਕੀਤੀ ਆ ਜਾਂ ਫਿਰ ਰੀਫੰਡ ਪਾਲਿਸੀਜ਼ ਕੀ ਨੇ ਜਾਂ ਕਿਸੇ ਹੋਰ ਪ੍ਰੋਗਰਾਮ ਚ ਇਨਰੋਲ ਕਰਨਾ ਉਹ ਉਹਨਾਂ ਦੇ ਇੰਡੀਵਿਜੁਅਲ ਬੇਸਿਸ ਤੇ ਤੇ ਫਿਰ ਜਿਹੜੇ ਸਟੱਡੀ ਕਰ ਲੈਂਦੇ ਨੇ ਆਨਲਾਈਨ ਉਹਨਾਂ ਦੇ ਅੱਗੇ ਜਾ ਕੇ ਜਦੋਂ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਵਰਕ ਪਰਮਿਟ ਲੈਣ 'ਚ ਕੋਈ ਦਿੱਕਤ ਤਾਂ ਨਹੀਂ ਆਊਗੀ ਨਹੀਂ ਜੀ ਉਹ ਉਹੀ ਰੂਲ ਹੈ ਜੇ ਤੁਸੀਂ 50% ਜਾਂ ਉਸ ਤੋਂ ਘੱਟ ਸਟੱਡੀ ਕੀਤੀ ਹੈ ਆਨਲਾਈਨ ਤਾਂ ਉਹਦੇ 'ਚ ਕੋਈ ਦਿੱਕਤ ਨਹੀਂ ਆ ਉਹਨਾਂ ਨੇ ਐਜ਼ ਨੋਰਮਲ ਤੁਸੀਂ ਆਪਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਅਪਲਾਈ ਕਰਨਾ ਆਲਵੇਜ਼ ਜੇ ਤੁਹਾਡੇ ਨਾਲ ਇਹ ਸਿਚੁਏਸ਼ਨ ਹੋਈ ਆ ਤੇ ਕੱਲ੍ਹ ਨੂੰ ਤੁਸੀਂ ਵਰਕ ਪੋਸਟ ਗ੍ਰੈਜੂਏਟ ਵਰਕ ਪਰਮਿਟ ਅਪਲਾਈ ਕਰਦੇ ਹੋ ਪਰਸਨਲੀ ਮੈਂ ਸੁਜੈਸਟ ਕਰੂੰਗੀ ਕਿ ਉੱਥੇ ਇੱਕ ਆਪਸ਼ਨ ਹੁੰਦਾ ਕਿ ਤੁਸੀਂ ਕੁਛ ਐਕਸਪਲੇਨੇਸ਼ਨ ਜਾਂ ਐਡੀਸ਼ਨਲ ਡਾਕੂਮੈਂਟ ਐਡ ਕਰਨੇ ਤਾਂ ਉੱਥੇ ਆਪਦਾ ਜ਼ਰੂਰ ਐਕਸਪਲੇਨ ਕਰੋ ਕਿ ਮੈਂ ਡੈਫਰਮੈਂਸ ਜਾਂ ਮੇਰੇ ਜੇ ਕੋਈ ਗੈਪਸ ਹੈਗੇ ਉਹ ਕਿਉਂ ਨੇ ਠੀਕ ਤਾਂ ਕਿ ਵੀਜ਼ਾ ਆਫਿਸਰ ਉਹ ਇੱਕ ਕਹਾਣੀ ਤੁਹਾਡੀ ਬਿਲਡ ਕਰ ਸਕੇ ਕਿ ਹਾਂ ਇਹ ਇਸ ਤਰ੍ਹਾਂ ਇਹਨਾਂ ਦਾ ਲਾਈਕ ਕੇਸ ਬਿਲਡ ਹੋਇਆ ਆ ਜੇ ਉਹਨਾਂ ਨੂੰ ਉਸ 'ਤੇ ਐਕਸਪਲੇਨੇਸ਼ਨ ਚਾਹੀਦੀ ਹੋਊਗੀ ਤਾਂ ਤੁਹਾਡੇ ਇੰਸਟੀਟਿਊਟਸ ਲੈਟਰ ਆਫ ਸਪੋਰਟ ਇਸ਼ੂ ਕਰ ਸਕਦੇ ਆ ਕਿ ਇਹ ਪਰਟੀਕੁਲਰ ਗੈਪ ਅਨਅਫੀਸ਼ੀਅਲ ਸੀ ਬਟ ਇਹ ਕੋਵਿਡ ਕਰਕੇ ਸੀ ਸੋ ਉਹ ਡੈਫਰਮੈਂਸ ਕੋਵਿਡ ਕਰਕੇ ਸੀ ਐਂਡ ਉਹ ਵੀਜ਼ਾ ਆਫੀਸਰ ਕੰਸੀਡਰ ਕਰਨਗੇ ਜੀ ਯਾਨੀ ਕਿ ਤੁਸੀਂ ਇਹਦੇ ਵਿੱਚ ਇਹ ਵੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਆਨਲਾਈਨ ਸਟੱਡੀ ਕਰ ਰਹੇ ਨੇ ਉਹ ਕਰ ਸਕਦੇ ਨੇ ਕਿ ਉਹਨਾਂ ਦਾ ਅੱਗੇ ਸਮਾਂ ਵੀ ਬਚੇਗਾ ਜਲਦੀ ਉਹਨਾਂ ਨੂੰ ਹਾਂਜੀ ਹਾਂਜੀ ਉਹ ਇੰਡੀਆ ਬੈਠੇ ਵੀ ਆਪਣੀ ਸਟੱਡੀ ਕੰਟੀਨਿਊ ਕਰ ਸਕਦੇ ਆ ਉਹਨਾਂ ਦਾ ਟਾਈਮ ਬਚੇਗਾ ਇਹੀ ਆ ਕਿ ਹਾਂ ਆਪਦਾ ਧਿਆਨ ਰੱਖਣ ਕਿ 50% ਤੋਂ ਥੱਲੇ ਹੋਵੇ ਆਪਦੀ ਸਟੱਡੀ ਜੇ ਤੁਹਾਨੂੰ ਸ਼ੋਰ ਨਹੀਂ ਆ ਕਿ 50% ਮੇਰੇ ਕੋਰਸ ਦਾ ਕਿੰਨਾ ਬਣਦਾ ਆ ਆਪਦੇ ਕਾਲਜ ਨੂੰ ਕੰਟੈਕਟ ਕਰੋ
ਉਹਨਾਂ ਨੂੰ ਦੱਸੋ ਕਿ ਹਾਂ ਇਹ ਰੂਲ ਹੈਗਾ ਆਪਦੇ ਜਿਹੜੇ ਪ੍ਰੋਗਰਾਮ ਕੋਆਰਡੀਨੇਟਰਸ ਨੇ ਤੁਹਾਡੇ ਇੰਸਟ੍ਰਕਟਰਸ ਨੇ ਜਿਹੜੇ ਵੀ ਜਿਨ੍ਹਾਂ ਨੂੰ ਪ੍ਰੋਪਰ ਸਾਰੇ ਪ੍ਰੋਗਰਾਮ ਦਾ ਪਤਾ ਆ ਉਹਨਾਂ ਨੂੰ ਪੁੱਛੋ ਕਿ ਮੇਰੀ 50% ਸਟੱਡੀ ਕਦੋਂ ਤੱਕ ਦੀ ਆ ਤਾਂ ਕਿ ਤੁਸੀਂ ਉਸ ਚੀਜ਼ ਨੂੰ ਐਕਸੀਡ ਨਾ ਕਰੋ ਤੇ ਫਿਰ ਜਦੋਂ ਤੁਸੀਂ ਟੀਮ ਵੀ ਕੇਅਰ ਨਾਲ ਜਿਵੇਂ ਜੁੜੇ ਹੋਏ ਹੋ ਤਾਂ ਫਿਰ ਬਹੁਤ ਸਾਰੇ ਸਟੂਡੈਂਟਸ ਵੱਲੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਇਸੇ ਨਾਲ ਸੰਬੰਧਿਤ ਕੋਈ ਹੋਰ ਅਜਿਹੇ ਸਵਾਲ ਜੋ ਮੇਰੇ ਤੋਂ ਪੁੱਛਣ ਤੋਂ ਰਹਿ ਗਿਆ ਹੋਵੇ ਉਹ ਜ਼ਿਆਦਾ ਪੁੱਛਦੇ ਨੇ ਤੁਸੀਂ ਦੱਸਣਾ ਚਾਹੁੰਦੇ ਹੋ ਇਸ ਤੋਂ ਇਲਾਵਾ ਬਸ ਉਹੀ ਸਵਾਲ ਤਾਂ ਪ੍ਰੀਟੀ ਮੱਚ ਆਪਾਂ ਸਾਰੇ ਕਵਰ ਕਰ ਲਏ ਹੈਗੇ ਆ ਕਿ ਹਾਂ ਸਟੱਡੀ ਆਪਦੀ 50% ਹੀ ਔਨਲਾਈਨ ਜਾਂ ਉਸ ਤੋਂ ਘੱਟ ਹੀ ਔਨਲਾਈਨ ਕਰ ਸਕਦੇ ਹੋ ਮਾਰਚ 18th 2020 ਤੋਂ ਪਹਿਲਾਂ ਜਿਹੜੇ ਸਟੱਡੀ ਪਰਮਿਟਸ ਇਸ਼ੂ ਕੀਤੇ ਆ ਉਹ ਆ ਸਕਦੇ ਆ ਪਰ ਉਹਨਾਂ ਦੀ ਵੀ ਆਉਣ ਦੀ ਕੋਈ ਗਾਰੰਟੀ ਨਹੀਂ ਹੈਗੀ ਰਾਈਟ ਉਹ ਪੋਰਟ ਆਫ ਐਂਟਰੀ ਤੇ ਆਫਿਸਰ ਤੇ ਡਿਪੈਂਡ ਕਰਦਾ ਐਂਡ ਜੇ ਤੁਹਾਡਾ ਕੋਰਸ ਔਨਲਾਈਨ ਨਹੀਂ ਅਪਲਾਈ ਔਨਲਾਈਨ ਨਹੀਂ ਕੰਟੀਨਿਊ ਕਰ ਸਕਦੇ ਤੁਸੀਂ ਮੇਨ ਤਾਂ ਉਹੀ ਨੇ ਪਲੱਸ ਜਿਹੜੀਆਂ ਇਹਨਾਂ ਨੇ ਟਰੈਵਲ ਸੋਰੀ ਜਿਹੜੀਆਂ ਇਹਨਾਂ ਨੇ ਵਰਕ ਐਗਜ਼ੈਂਪਸ਼ਨਸ ਦੇਤੀਆਂ ਸੀਗੀਆਂ ਆਥੋਰਾਈਜ਼ੇਸ਼ਨ ਸਟੱਡੀ ਪਰਮਿਟ ਵਾਲੇ ਬੱਚੇ ਵੀ ਫੁੱਲ ਟਾਈਮ ਕੰਮ ਕਰ ਸਕਦੇ ਆ ਜੇ ਉਹ ਅਸੈਂਸ਼ੀਅਲ ਸਰਵਿਸਿਸ 'ਚ ਕੰਮ ਕਰ ਰਹੇ ਆ ਜੇ ਉਹਨਾਂ ਨੂੰ ਕੰਮ ਇਹ ਵੀ ਬਹੁਤ ਕੁਐਸਚਨ ਆਉਂਦਾ ਕਿ ਅਸੀਂ ਫੁੱਲ ਟਾਈਮ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ ਜੇ ਤੁਹਾਡੀ ਸਟੱਡੀ ਤੁਹਾਨੂੰ ਪਾਰਟ ਟਾਈਮ ਵੀ ਕਨਵਰਟ ਕਰਨੀ ਪਈ ਆ ਬਿਕੋਜ਼ ਆਫ ਕੋਵਿਡ ਜਾਂ ਫਿਰ ਤੁਹਾਨੂੰ ਕੋਈ ਸਮੈਸਟਰ ਨਹੀਂ ਤੁਹਾਡਾ ਗੈਪ ਪੈ ਗਿਆ ਕਿਉਂਕਿ ਕਾਲਜਸ ਤੁਹਾਡਾ ਪਰਟੀਕੁਲਰ ਪ੍ਰੋਗਰਾਮ ਕੋਵਿਡ ਕਰਕੇ ਔਨਲਾਈਨ ਨਹੀਂ ਪ੍ਰੋਵਾਈਡ ਕਰ ਰਿਹਾ ਤਾਂ ਵੀ ਤੁਸੀਂ ਫੁੱਲ ਟਾਈਮ ਸਟੱਡੀ ਸੋਰੀ ਫੁੱਲ ਟਾਈਮ ਕੰਮ ਕਰ ਸਕਦੇ ਹੋ ਜੇ ਤੁਸੀਂ ਅਸੈਂਸ਼ੀਅਲ ਵਰਕਰ ਹੋ ਸੋ ਹੁਣ ਉਹ ਅਸੈਂਸ਼ੀਅਲ ਵਰਕਰ ਤੁਸੀਂ ਅਸੈਂਸ਼ੀਅਲ ਇੰਡਸਟਰੀ 'ਚ ਕੰਮ ਕਰਦੇ ਹੋ ਜਾਂ ਨਹੀਂ ਉਹ ਪੂਰੀ ਲਿਸਟ ਹੈਗੀ ਆ ਉਹਦੇ 'ਚ ਤੁਸੀਂ ਆਪਦੀ ਜੋਬ ਲੱਭ ਸਕਦੇ ਹੋ ਕਿ ਮੈਂ ਫਾਲ ਕਰਦਾ ਉਸ ਕੈਟੇਗਰੀ ਅੰਡਰ ਐਂਡ ਦੈਨ ਯੂ ਕੈਨ ਕੰਟੀਨਿਊ ਟੂ ਵਰਕ ਫੁੱਲ ਟਾਈਮ ਅਪ ਅੰਟਿਲ ਆਗਸਟ 31st 2020 ਜੀ ਥੋੜੇ ਦਿਨ ਰਹਿ ਗਏ ਨੇ ਇਸ ਦੇ ਲਈ ਹਾਂਜੀ ਹੁਣ ਥੋੜੇ ਹੀ ਦਿਨ ਰਹਿ ਗਏ ਆ ਸੋ ਹੋਪਫੁਲੀ ਕੁਛ ਨਵੀਂ ਅਪਡੇਟ ਛੇਤੀ ਸੁਣਨ ਨੂੰ ਮਿਲੂਗੀ ਇਸ ਬਾਰੇ ਸੋ ਉਦੋਂ ਤੱਕ ਫੁੱਲ ਟਾਈਮ ਕਰ ਸਕਦੇ ਜੀ ਬਿਲਕੁਲ ਕਿਉਂਕਿ ਹੁਣ ਜਿੰਨੇ ਵੀ ਚਾਹੇ ਬਾਰਡਰ ਬੰਦ ਹੋ ਰਹੇ ਨੇ ਚਾਹੇ ਕੋਵਿਡ-19 ਦੇ ਕੇਸ ਨੇ ਸਾਰਿਆਂ 'ਚ ਵਾਧਾ ਹੋ ਰਿਹਾ ਸਾਰਿਆਂ ਦੀ ਸਮਾਂ ਮਿਆਦ 'ਚ ਵਾਧਾ ਹੋ ਰਿਹਾ ਤਾਂ ਮੈਨੂੰ ਲੱਗਦਾ ਇੱਥੇ ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਫੁੱਲ ਟਾਈਮ ਕੰਮ ਕਰਨ ਦੇ ਸਮੇਂ ਨੂੰ ਵੀ ਹੋਰ ਵਧਾਇਆ ਜਾ ਸਕਦਾ ਹਾਂਜੀ ਇਸ ਬਾਰੇ ਫਿਲਹਾਲ ਤਾਂ ਉਹਨਾਂ ਨੇ ਡੈਡਲਾਈਨ ਉਹੀ ਅਗਸਤ 31st ਦਿੱਤੀ ਆ ਬਟ ਹੋਪਫੁਲੀ ਕੁਛ ਛੇਤੀ ਸੁਣਨ ਨੂੰ ਮਿਲੂਗਾ ਜਿਵੇਂ ਇਹ ਡੈਡਲਾਈਨ ਨੇੜੇ ਆ ਰਹੀ ਆ ਸੋ ਉਹਨਾਂ ਨੂੰ ਕੁਛ ਨਾ ਕੁਛ ਅਪਡੇਟ ਦੇਣਾ ਦੇ ਸਕਦੇ ਉਹ ਬਿਲਕੁਲ ਕਿਉਂਕਿ ਕਾਮਿਆਂ ਦੀ ਘਾਟ ਇਸ ਵਕਤ ਇੰਨੀ ਜ਼ਿਆਦਾ ਹੈ ਕਿ ਉਹ ਨਹੀਂ ਕਰ ਸਕਦੇ ਕਿ ਸਿਰਫ 20 ਘੰਟੇ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ ਕਿਉਂਕਿ ਇਹ ਵੀ ਹੈ ਕਾਫੀ ਜ਼ਿਆਦਾ ਸ਼ਲਾਘਾਯੋਗ ਵੀ ਹੈ ਕਿ ਵਿਦਿਆਰਥੀਆਂ ਦੇ ਵੱਲੋਂ ਵੱਧ ਚੜ ਕੇ ਅਸੈਂਸ਼ੀਅਲ ਵਰਕਰਸ ਦੇ ਵਜੋਂ ਵੀ ਦਿਨ ਰਾਤ ਬਹੁਤ ਕੰਮ ਕੀਤਾ ਗਿਆ ਕੋਵਿਡ-19 ਦੌਰਾਨ ਹਾਂਜੀ ਬਹੁਤ ਬੱਚਿਆਂ ਨੇ ਬਹੁਤ ਬੱਚੇ ਅਸੈਂਸ਼ੀਅਲ ਸਰਵਿਸਿਸ 'ਚ ਕੰਮ ਕਰਦੇ ਆ ਗ੍ਰੋਸਰੀ ਸਟੋਰਸ ਹੋ ਗਏ ਜਾਂ ਕੋਈ ਹੋਰ ਲਾਈਕ ਡਿਲੀਵਰੀ ਰਿਲੇਟਡ ਕੰਮ ਹੋ ਗਿਆ ਬਹੁਤ ਹੈਲਥ ਕੇਅਰ ਵਰਕਰਸ ਹੋ ਗਏ ਬਹੁਤ ਬੱਚੇ ਫਰੰਟਲਾਈਨ 'ਤੇ ਕੰਮ ਕਰ ਰਹੇ ਆ ਸੋ ਇਹ ਸਰਕਾਰ ਦੀ ਵੀ ਚੰਗੀ ਗੱਲ ਆ ਕਿ ਉਹਨਾਂ ਨੇ ਇਸ ਚੀਜ਼ ਨੂੰ ਰੈਕਗਨਾਈਜ਼ ਕੀਤਾ ਤੇ ਆਥੋਰਾਈਜ਼ੇਸ਼ਨ ਦਿੱਤੀ ਕਿ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ ਨਹੀਂ ਤਾਂ ਇਸ ਟਾਈਮ 'ਚ ਬੱਚੇ ਘਰੇ ਬੈਠੇ ਔਨਲਾਈਨ ਸਟੱਡੀ ਕਰ ਰਹੇ ਆ ਕਈ ਪਾਰਟ ਟਾਈਮ ਸਟੱਡੀ ਕਰ ਰਹੇ ਉਹਨਾਂ ਕੋਲ ਟਾਈਮ ਵੀ ਹੈਗਾ ਤੇ ਥੋੜਾ ਟਾਈਮ ਉਹ ਵੀ ਹੋ ਜਾਂਦਾ ਕਿ ਘਰੇ ਬੈਠੇ ਡਿਪਰੈਸ ਹੋਣਾ ਕਿਤੇ ਨਾ ਕਿਤੇ ਹੁਣ ਬੱਚਿਆਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਗਿਆ ਸੋ ਉਹ ਵੀ ਚੰਗੀ ਗੱਲ ਬਿਲਕੁਲ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੇ ਇੰਨੀਆਂ ਵਧੀਆ ਗੱਲਾਂ ਦੱਸਣ ਵਾਸਤੇ ਥੈਂਕ ਯੂ ਫਾਰ ਹੈਵਿੰਗ ਮੀ ਥੈਂਕ ਯੂ ਸਤਿ ਸ਼੍ਰੀ ਅਕਾਲ ਜਿਵੇਂ ਕਿ ਤੁਸੀਂ ਸੁਣਿਆ ਇਸ ਦੇ ਵਿੱਚ ਕੋਸ਼ਿਸ਼ ਕੀਤੀ ਗਈ ਕਿ ਜਿੰਨੇ ਵੀ ਸਵਾਲ ਵਿਦਿਆਰਥੀਆਂ ਦੇ ਵੱਲੋਂ ਪੁੱਛੇ ਜਾਂਦੇ ਨੇ ਉਹਨਾਂ ਦੇ ਜਵਾਬ ਦਿੱਤੇ ਜਾਣ ਤੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਤੁਸੀਂ ਲੱਭ ਰਹੇ ਸੀ ਪਰ ਇਸ ਦੇ ਵਿੱਚ ਨਹੀਂ ਮਿਲਿਆ ਤਾਂ ਤੁਸੀਂ purneet@pncn.ca ਦੇ ਉੱਤੇ ਈਮੇਲ ਕਰਕੇ ਸੰਪਰਕ ਕਰ ਸਕਦੇ ਹੋ ਜਿਸ ਤੋਂ ਬਾਅਦ ਅਸੀਂ ਟੀਮ ਵੀ ਕੇਅਰ ਤੋਂ ਅਤੇ ਨਾਲ ਹੀ ਹੋਰ ਇਮੀਗ੍ਰੇਸ਼ਨ ਦੇ ਅਤੇ ਨਾਲ ਹੀ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਸੰਬੰਧਿਤ ਮਾਮਲਿਆਂ ਦੇ ਜੋ ਮਾਹਰ ਨੇ ਉਹਨਾਂ ਨਾਲ ਸੰਪਰਕ ਕਰਾਂਗੇ ਅਤੇ ਤੁਹਾਡੇ ਜਵਾਬ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਫਿਰ ਤੁਹਾਡੇ ਤੱਕ ਪਹੁੰਚਾਵਾਂਗੇ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ